ਅਸੀਂ ਉੱਥੇ ਸਾਰੇ ਜਦ ਸਲਾਮ ਲੈਣ ਦੇ ਸੀ ਬਣਦਾ ਸੀ ਨਾ ਤੁਹਾਡੀ ਜੱਫੀ ਪਾਉਂਦਾ ਅਗਲੇ ਬੰਦੇ ਦੇ ਉੱਤੇ ਦੇਖਦਾ ਤੁਹਾਨੂੰ ਉਹ ਜੱਫੀ ਕਾਹਦੀ ਪਾਉਂਦਾ ਈਦ ਪੜ ਕੇ ਨਿਕਲਿਆ ਉਹ ਨੇ ਉੱਥੇ ਮਿਲਣੀ ਕਰਾਉਣੀ ਸੀ ਜੱਫੀ ਈਦ ਕਿਹੜੀ ਪੜ ਕੇ ਨਿਕਲਿਆ ਹੈ ਈਦ ਕਿਹੜੀ ਪੜ ਕੇ ਨਿਕਲਿਆ ਅੱਛਾ ਈਦ ਕਿਹੜੀ ਪੜ ਕੇ ਨਿਕਲਿਆ ਓਏ ਉਹਦੀ ਸਪੀਡ ਬਹੁਤ ਜ਼ੋਰ ਦੀ ਹੈ ਭਾਈ ਉਹ ਨਹੀਂ ਯਾਰ ਹਾਂ ਉਹ ਮੇਰੇ ਲੱਗੀ ਹੈ ਚਲੋ ਮਾਰ ਫੇੜ ਮਾਰ ਕੇ ਲਾਸ਼ ਪਾਤੀ ਫੈਸਲ ਸਾਹਿਬ ਕਿਤੇ ਸਾਡੇ ਖਾਤੇ ਨਾ ਪੈ ਜਾਓ ਪਹਿਲੇ ਕਿਤੇ ਨਹਾਤੇ ਵੀ ਆ ਉਤੋਂ ਫੁੱਲ ਕੇ ਬਾਹਰ ਆ ਜਾਓ ਮੁੜ ਕੇ ਤੁਸੀਂ ਸੁਲਹ ਦੇ 30 ਲੱਖ ਰੁਪਇਆ ਤੁਹਾਡਾ ਲੈਣਾ ਇਹਦਾ ਵੀ ਸੁਲਹਾ 30 ਲੱਖ ਰੁਪਇਆ ਉਹ ਘਰਦੇ ਨੇ ਤੇ ਇਹ ਕਹਿਣਾ ਬੜਾ ਕਾਬਲ ਸੀ ਤੇ ਉਹਦਾ ਕੱਖ ਵੀ ਨਹੀਂ ਇਹਨੂੰ ਇਹਦਾ ਤੇ ਬੰਦੇ ਨੂੰ ਗੋਤਾ ਆਵੇ ਤੇ ਲੋਕੀ ਮਠਿਆਈ ਵੰਡਦੇ ਆ ਨਾਲੇ ਗੱਲ ਸੁਣੋ ਉਹਨੇ ਨਹਾਤਾ ਵਾ ਉਹ ਐਵੇਂ ਨਹੀਂ ਕਹਿਣ ਦੇ ਹੈਗਾ ਉਹ ਕਹਿਣ ਦੇ ਮੈਂ ਨੀਲਮ ਕਿਹੜੀ ਦਰਿਆ ਨੀਲਮ ਦੇ ਵਿੱਚ ਆਂਸੂ ਝੀਲ ਤੇ ਝੀਲ ਸਫਲ ਮਲੂਕ ਓਏ ਤੇਰੇ ਵੈਸੇ ਆਂਸੂ ਨਿਕਲਣ ਡਏ ਸੀ ਆਂਸੂ ਝੀਲ ਝੀਲ ਸਫਲ ਮਲੂਕ ਦੇ ਵਿੱਚ ਮੈਂ ਨਹਾਤਾ ਹੋਇਆ ਵਾਂ ਉਹਦੀ ਗਹਿਰਾਈ ਨਹੀਂ ਪਤਾ ਲੱਗੀ ਹਲੇ ਝੀਲ ਸਫਲ ਮਲੂਕ ਦੀ ਉਹ ਜਾ 1.5 ਇੰਚ ਡੂੰਗਾ ਉਹ ਜਿਹੜੀ ਤੁਹਾਡੇ ਬੂਹੇ ਕੇ ਬਣਿਆ ਪਾਣੀ ਥੋੜਾ ਖਲੋਤਾ ਉਹਨੂੰ ਆਂਸੂ ਝੀਲ ਕਹੀ ਜਾਂਦੇ ਉਹ ਨਹੀਂ ਉਹ ਯਾਰ ਤੁਹਾਨੂੰ ਪਤਾ ਵੀ ਹੈ ਵਾ ਮਿੱਠਾ ਜੀ ਮੈਂ ਤੁਹਾਨੂੰ ਯਾਰ ਤੈਰਾਕੀ ਸਵੀਮਿੰਗ ਮੇਰੀ ਫੇਵਰਟ ਤੇਰੀ ਜੀ ਇਹ ਗਰਮੀਆਂ ਚ ਘਰ ਵੀ ਸਿਰਫ ਗਿੱਲੀ ਟਾਕੀ ਮਾਰਦਾ ਜਿਸਮ ਤੇ ਨਹਾਉਂਦਾ ਨਹੀਂ ਹੈ ਆਪਣੀ ਇੱਜ਼ਤ ਆਪਣੇ ਹੱਥ ਚ ਹੁੰਦੀ ਖਾਲੀ ਇਸ ਪਾਸੇ ਨਹੀਂ ਖਾਲੀ ਨਹੀਂ ਉੱਥੇ ਜੇ ਕਢਾਈ ਆ ਕੋਈ ਜੁਗਤ ਜੁਗਤ ਕੀਤੀ ਮੇਰੇ ਤੋਂ ਬੁਰਾ ਕੋਈ ਨੀ ਆਇਆ ਯਾਨੀ ਕਿ ਤੁਹਾਡਾ ਹੋਰ ਕਾਲਾ ਕੰਮ ਚੈਂਬਰ ਆ ਤੁਹਾਡਾ ਤੂੰ ਚੈਂਬਰ ਚੂਮਰ ਤੂੰ ਛੱਡ ਚੱਲ ਮੈਂ ਤੇਰੇ ਨਾਂ ਆਖ ਹੀ ਨਹੀਂ ਰਾਜ਼ੀ ਕਢਾਣਾ ਨਹੀਂ ਆਪਣਾ ਢਿੱਡ ਢੁੱਡ ਤੇ ਫਿੱਡ ਵਧਾਈ ਜਾਣਾ ਉਹ ਤੂੰ ਹੀ ਕਢਾਉਣਾ ਢੋਲੇ ਵਰਗਾ ਢਿੱਡ ਵਾ ਆ ਤੇਰਾ ਭਾਈ ਕਲਾਕਰ ਦਾ ਮੂੰਹ ਲੈ ਕੇ ਆ ਗਿਆ ਆ ਜਾ ਅੱਛਾ ਓਏ ਆ ਜਾ ਓਏ ਆ ਜਾ ਯਾਰ ਯਾਰਾਂ ਦੀਆਂ ਨਾ ਬਾਹਾਂ ਦੇ ਤੇ ਮੇਰਾ ਵੀਰ ਮੇਰਾ ਖਿਆਲ ਰੱਖੀ ਚਾ ਸੋਹਣਿਆ ਫਿਰ ਤੇਰੀਆਂ ਬਾਹਾਂ ਵੱਡੀਆਂ ਹੀ ਆ ਕਿਉਂਕਿ ਕੋਈ ਇੱਥੇ ਤੇਰੇ ਨਾਲ ਨਹੀਂ ਹੋਏਗਾ ਉੱਥੇ ਜਿਹੜੀਆਂ ਗੱਲਾਂ ਸੁਣਾ ਆਇਆ ਨਾ ਭੁਗਤੀ ਮੇਰਾ ਵੀਰ ਸਰ ਤੇ ਤੈਨੂੰ ਪਤਾ ਮੈਂ ਨਹਾਣਾ ਹੀ ਨਹੀਂ ਆਉਂਦਾ ਹੈਗਾ ਤੇ ਖੈਰ ਜੇ ਫਿਰ ਕਿਸੇ ਮੈਂ ਤੈਨੂੰ ਵਾਪਸ ਛੱਡ ਆਉਣਾ ਕਹਿੰਦੇ ਗਰਦਨ ਕਟਾਓ ਪਰ ਨੱਕ ਨਾ ਕਟਾਓ ਹਾਂ ਐ ਨੇ ਮੇਰੇ ਵੀਰ ਵੱਡੇ ਮੋਸਟ ਸੀਨੀਅਰ ਅਜਮਲ ਸੋਹਣੀ ਸਾਹਿਬ ਇਹ ਕੀ ਪਾਲਿਆ ਵਾ ਓਏ ਵੱਡੀ ਈਦ ਆ ਰਹੀ ਆ ਕੰਮ ਆ ਜਾਣਾ ਇਹਨੇ ਇਹ ਹਰਾਮ ਹੈ ਨਾ ਦੰਦ ਪੁਰਿਆ ਦੇਖ ਤੇਰਾ ਬਲਕਿ ਦੰਦ ਕਿਨੇ ਪੀਲੇ ਲੱਗਣਾ ਵੀ ਨਹੀਂ ਹੈ ਅਜਮਲ ਸੋਹਣੀ ਸਾਹਿਬ ਮੇਰੇ ਮੋਸਟ ਸੀਨੀਅਰ ਸਾਡੇ ਵੱਡੇ ਭਰਾ ਤੇ ਉਹਦੇ ਨਾਲ ਨੇ ਫਰੀਦ ਸਾਬਰੀ ਸਾਹਿਬ ਅਸਲਾਮ ਵਾਲੇਕੁਮ ਸਰ ਸਾਹਮਣੇ ਯਾਰ ਬੰਦੇ ਖੁੰਦੇ ਵੇਖ ਲਿਆ ਕਰ ਕਮ ਅਜ ਕਮ ਲੈ ਕੇ ਵੀ ਤੂੰ ਮੈਨੂੰ ਆਇਆ ਵੇ ਲੈ ਕੇ ਵੀ ਮੈਨੂੰ ਤੂੰ ਆਇਆ ਵੇ ਵੇਖ ਜਰਾ ਲੈ ਕੇ ਵੀ ਆਇਆ ਵਾ ਮਹਿਮਾਨ ਵੀ ਤੇਰੇ ਬੰਦੇ ਵੀ ਤੇਰੇ ਇਸ ਬੰਦੇ ਨੇ ਮੈਨੂੰ ਬੁੱਢਾ ਕਰਤਾ ਮੇਰੇ ਵਾਲ ਚਿੱਟੇ ਆ ਗਏ ਮੇਰਾ ਰੰਗ ਕਾਲਾ ਹੋ ਗਿਆ ਯਾਰ ਮੈਂ ਕੇਅਰ ਨੀ ਕਰਦਾ ਯਾਰ ਪਰੇਸ਼ਾਨੀ ਲੱਗੀ ਰਹਿੰਦੀ ਉਮਰ ਤੋਂ ਪਹਿਲੇ ਆ ਗਏ ਮਿੱਠੇ ਚਿੱਟੇ ਉਮਰ ਤੋਂ ਪਹਿਲੇ ਉਮਰ ਨੀ ਸੀਗੀ 75 ਸਾਲ ਹੋ ਗਈ ਹਲੇ ਉਮਰ ਹੀ ਨੀ ਹੋਈ
ਅਜੇ ਮਿੱਠੇ ਕੀ ਮੇਰਾ ਹਾਲ ਹੋ ਗਿਆ ਯਾਰ ਤੇ ਨਾ ਧੋ ਕੇ ਰਿਹਾ ਕਰ ਕਿਤੇ ਸਾਬਣ ਲਾ ਲਿਆ ਕਰ ਤੂੰ ਵੀ ਪੈਸੇ ਜੋੜੀ ਜਾਣਾ ਕਮਜ਼ੋਰੀ ਦਾ ਦੱਸਣ ਦੇ ਕਹਿੰਦਾ ਮੇਰੇ ਹੱਥ ਵੇਖ ਯਾਰ ਕਿੰਨਾ ਕੰਮ ਓਏ ਕਮਜ਼ੋਰੀ ਨਹੀਂ ਜਦੋਂ ਪਾਣੀ ਤੇ ਲਾਗੇ ਜਾਣਾ ਹੀ ਨਹੀਂ ਹੈ ਤੁਹਾਡੇ ਸਾਹਮਣੇ ਹੀ ਦੇਖ ਲਈ ਲਾਲੀ ਮੈਂ ਦੇਖਿਆ ਨਹੀਂ ਹੈਗਾ ਜਿਹਾ ਆਇਆ ਜੀ ਮੈਂ ਆਸੂ ਝੀਲ ਚ ਵੜ ਗਿਆ ਕੋਈ ਉਹ ਤੇ ਅੱਲਾ ਮਹਜ ਹੈਲੀਕਾਪਟਰ ਡੁੱਬਿਆ ਉਹਦੇ ਵਿੱਚ ਲੱਭਾ ਹੀ ਨਹੀਂ ਅਜੇ ਤੱਕ ਮੈਂ ਦਰਿਆ ਕਨਹਾਰ ਤੇ ਨਹਾ ਰਿਹਾ ਉਹ ਤੇ ਪਾਣੀ ਨਾ ਠੰਡਾ ਹੁੰਦਾ ਤੁਸੀਂ ਉਂਗਲ ਰੱਖੋ ਤੁਹਾਡੀ ਉਂਗਲ ਪੱਥਰ ਦੀ ਹੋ ਜਾਵੇ ਯਾਰ ਦਰਿਆ ਬਤਾੜ ਚ ਵੀ ਨਹਾਤਾ ਇਹ ਅੱਛਾ ਹਰਾਨ ਕੀ ਗੱਲ ਹੈ ਹੈਲੀਕਾਪਟਰ ਵਾਲੀ ਗੱਲ ਮੈਨੂੰ ਨਹੀਂ ਸਮਝ ਆਈ ਬਾਜੀ ਉਹ ਲਾਸ਼ ਲੱਭਣ ਦੇ ਸੀਗੇ ਹੈਲੀਕਾਪਟਰ ਥੋੜਾ ਨੀਵਾ ਹੋਇਆ ਆਸੂ ਝੀਲ ਖਿੱਚ ਲਿਆ ਲਾਸ਼ ਜਦੋਂ ਹੈਲੀਕਾਪਟਰ ਨੀਵਾ ਹੋਇਆ ਨਾ ਤੇ ਲਾਸ਼ ਨੇ ਫੜ ਕੇ ਖਿੱਚ ਲਿਆ ਪਾਇਲਟ ਨੂੰ ਥੱਲੇ ਉਹੀ ਗੱਲ ਮੈਂ ਕਹਿੰਦਾ ਵੀ ਲਾਸ਼ ਤੇ ਕਹਿਣਾ ਸੀ ਲੇਕਿਨ ਮੈਂ ਤਾਂ ਲਾਸ਼ ਤੋਂ ਚੁਗਲੀ ਹੋਈ ਦੀ ਤਾਂ ਜਿਹੜੀ ਜੱਫੀ ਪਵਾਉਣੀ ਮੈਂ ਫੈਸਲ ਭਾਈ ਇਤੋਂ ਟ੍ਰੇਨ ਲੰਘਦੀ ਆ 5:30 ਵਜੇ ਉਹਦੇ ਅੱਗੇ ਖਲੋਣਾ ਆਪੇ ਜੱਫੀ ਪੈ ਜਾਏਗੀ ਹੁਣ ਰਾਜੀ ਆ ਟ੍ਰੇਨਾਂ ਕਾਹ ਤੋਂ ਪਵਾਉਣੀ ਜਿਹੜਾ ਆਪਣਾ ਕੈਡ ਡੱਬਾ ਆਇਆ ਉਹਨੂੰ ਤੇਜ਼ ਲਿਆ ਕੇ ਦੜਾ ਕੇ ਇਹਦੇ ਵਿੱਚ ਜੱਫੀ ਪਵਾ ਦੇਦੀ ਅਕਲ ਕਰ ਲਾ ਉਹਦਾ ਕੋਈ ਸ਼ੀਸ਼ਾ ਟੁੱਟ ਗਿਆ ਤਾਂ ਕੌਣ 3000 4000 ਦਾ ਸ਼ੀਸ਼ਾ ਕੌਣ ਪੋਏਗਾ ਚਲੇ ਤਾਂ ਕੱਪੜੇ ਗੰਦੇ ਹੋਣਗੇ ਨਾ ਉਹ ਕਾ ਕਮੇਟੀ ਪਾਲਵੇ ਜੱਫੀ ਪਾਈ ਜਾਣੀ ਆ ਸ਼ਾਲ ਇਸ ਕਿਸਮ ਦੀ ਆਉਂਦੀ ਹੈ ਇਸ ਕਿਸਮ ਦਾ ਧਮਕਾ ਆਉਂਦਾ ਚੋ ਜੱਫੀ ਕਿਹਨੇ ਪਾਉਣੀ ਅਸੀਂ ਪਹਿਲੇ ਕਿੱਦਾਂ ਸਬਰ ਕਰਦੇ ਆਂ ਉਹਦੇ ਨਾਲ ਉਹਨੂੰ ਬੁਲਾ ਯਾਰ ਮੈਂ ਜੱਫੀ ਪਵਾ ਇਹਦੀ ਜੱਫੀ ਪਵਾਓ ਇਹਦਾ ਪਤਾ ਨਹੀਂ ਆਖਰੀ ਟਾਈਮ ਆ ਗਿਆ ਇਹਨਾਂ ਨੂੰ ਸੁਲਾ ਕਰਾ ਪਾਣੀ ਨਹੀਂ ਜੱਫੀ ਹੁਣ ਇਹ ਹੁਣ ਤੁਸੀਂ ਜੱਫੀ ਪਾਉਣੀ ਆ ਮੈਂ ਤੁਹਾਡੀ ਜੱਫੀ ਪਵਾਉਣੀ ਜੱਫੀ ਪਵਾ ਅੱਛਾ ਮੇਰੀ ਗੱਲ ਸੁਣੋ ਭਾਈ ਐਸ ਆਵੀ ਲੈ ਲਾ ਜਾ ਪੀਰ ਬਾਜ਼ਾਰ ਜਾ ਕੇ ਵੇਚ ਯਾਰ ਨਾ ਘਰੋਂ ਤੂੰ ਸਾਦਾ ਆਇਆ ਉਹਨੇ ਸਿਰਹਾਣੇ ਫੋਲਣੇ ਸ਼ੁਰੂ ਕਰ ਯਾਰ ਚਲੀਏ ਫਿਰ ਪੂਲ ਤੇ ਯਾਰ ਹੈ ਕੱਲ ਦੱਸੋ ਖਾਣਾ ਪੀਣਾ ਕੀ ਆ ਖਾਣਾ ਤੇ ਸਾਨੂੰ ਕਿੰਨੇ ਹੀ ਕਿਹਾ ਸੀ ਕਹਿੰਦਾ ਤੁਸੀਂ ਜਾਓਗੇ ਅੱਗੇ ਅੰਬ ਰੱਖੇ ਹੋਣਗੇ ਦੇਸੀ ਕੁੱਕੜ ਨੇ ਜਾਓਗੇ ਨਾਲ ਤੁਹਾਨੂੰ ਪੰਜ ਪੰਜ ਕੁੱਕੜ ਦੇਣਗੇ ਇਹਨੇ ਤਾਂ ਪਤਾ ਨਹੀਂ ਕਿਹੜੀ ਕਿਹੜੀ ਗੱਲ ਕੀਤੀ ਸੀ ਅੱਛਾ ਗਹਿਰਾਈ ਕਿੰਨੀ ਕੁ ਪੂਲ ਦੀ ਹੈ 7 ਫੁੱਟ ਹੈ ਜੀ ਕੱਖ ਨਹੀਂ ਕੱਖ ਵੀ ਨਹੀਂ ਹਾਂ ਫੇਰ ਕੀ ਗੱਲ ਉਹ ਨਾ ਫੁੱਲ ਕੇ ਲਾਸ਼ਤਾਨ ਹੁੰਦੀ ਆ ਕਿਤੇ ਚੰਗੀ ਜਗ੍ਹਾ ਤੇ ਨਹਾਤਾ ਯਾਰ ਹਰ ਡੈਮ ਚ ਮੈਂ ਨਹਾਤਾ ਵਾਂ ਵਨ ਡੈਮ ਚ ਨਹਾਤਾ ਤੂੰ ਝੂਠ ਬੋਲੀ ਜਾਣ ਡਿਆ ਕੋਲੇ ਲਿਫਾਫੇ ਮੀਂਹ ਦੇ ਪਾਣੀ ਨੂੰ ਡਰਦਾ ਤੂੰ ਝੂਠ ਬੋਲਦਾ ਮੈਨੂੰ ਕਵਾ ਨਾ ਕੱਟੇ ਫਿਰ ਉਹ ਡੈਮ ਨਹੀਂ ਕਹਿਣ ਡਿਆ ਡੈਂਗ ਕਹਿਣ ਡਿਆ ਸ਼ਾਹ ਡੈਂਗ ਤੇ ਕੰਮ ਕਰਦਾ ਹੈ ਉਹਨਾਂ ਨੂੰ ਤੁਸੀਂ ਮਾਸ਼ਾਅੱਲਾ ਜਾਣਦੇ ਹੋ ਨਾ ਪ੍ਰੋਫੈਸਰ ਰਾਮੇ ਸਾਹਿਬ ਵੱਡਾ ਨਾਮ ਆ ਸਾਡੇ ਸੀਨੀਅਰ ਆ ਯਾਰ ਉਹਨੂੰ ਅੰਦਰ ਬਿਠਾ ਕੇ ਜੋ ਤੁਸੀਂ ਉਹਨਾਂ ਨਾਲ ਕਿਆਮਤ ਤੋਂ ਆਮ ਪੂਰਾ ਅੱਛੇ ਤਰੀਕੇ ਨਾਲ ਜੱਫੀ ਪਵਾਉਣੀ ਆ ਅਸੀਂ ਤਾਂ ਮਾੜੇ ਸੀ ਤੇ ਬਾਹਰ ਹੀ ਮਿਲਣੇ ਤੁਹਾਨੂੰ ਉਹਨਾਂ ਨੂੰ ਬਿਠਾ ਕੇ ਸੀ ਤੁਸੀਂ ਅੱਛੇ ਤਰੀਕੇ ਨਾਲ ਗੱਲਬਾਤ ਨਹੀਂ ਕਰ ਰਹੇ ਐ ਮੈਂ ਚਾਹੁੰਦਾ ਸੀ ਨਾ ਫਰਸਟ ਇੰਪ੍ਰੈਸ਼ਨ ਇਜ਼ ਦਾ ਲਾਸਟ ਇੰਪ੍ਰੈਸ਼ਨ ਉਹੀ ਜਿਹੜਾ ਜਿੱਥੇ ਲੱਗਾ ਉਹਨੂੰ ਉੱਥੇ ਲੱਗਾ ਰਹਿੰਦੇ ਬਹੁਤ ਛੀ ਗੱਲ ਕੀਤੀ ਉਹ ਨਹੀਂ ਲੱਗਣ ਡਿਆ ਸਾਬਣ ਵੀ ਲਾਈਦਾ ਹੁੰਦਾ ਟਾਈਮ ਵਾਲੀ ਨਹਾਉਣਾ ਜਿਹੜਾ ਚੱਲ ਉੱਠੋ ਉੱਠੋ ਸਿਰਹਾਣੇ ਛੱਡੋ ਉੱਠੋ ਉੱਠੋ ਅਸੀਂ ਹੋ ਗਏ ਰੈਡੀ ਪੂਲ ਤੇ ਨਹਾਉਣ ਵਾਸਤੇ ਦੇਖਦੇ ਸਭ ਤੋਂ ਲੰਬੀ ਚੁੱਬੀ ਕੀ ਓਏ ਉਹ ਚੁੱਬੀ ਉਹ ਠਹਿਰ ਜਾ ਸ਼ਰਟ ਖੁੱਲੀ ਕਰਨ ਡਿਆ ਤੂੰ ਤੇ ਆਓ ਜਰਾ ਪੂਲ ਤੇ ਮਜ਼ੇ ਕਰਦੇ ਇੰਜੋਏ ਕਰਦੇ ਆ ਜਾਓ ਆ ਜਾਓ ਆ ਜਾਓ ਆ ਕਿਦਾਂ ਨਾ ਹੁੰਦੇ ਕੀ ਗਹਿਰਾਈ ਹੋ ਕਿੰਨੀ ਕੁ ਗਹਿਰਾਈ ਆ 7 ਫੁੱਟ ਵਾ ਟਾਈਟੈਨਿਕ ਇਹਨੇ ਲਿਆ ਵਾ ਤੇਰੀਆਂ ਝੀਲਾਂ ਕਿੱਥੇ ਗਈਆਂ ਤੇਰੀਆਂ ਕਿਤੇ ਨਦੀਆਂ ਤੇਰੇ ਸਮੁੰਦਰ ਤੇਰਾ ਦਿਮਾਗ ਠੀਕ ਆ ਉਹ ਵਿੱਚ ਵੜਾ ਕਿਉਂ ਵੜਾ ਤੁਸੀਂ ਕਿਹਾ ਸੀ ਮੈਂ ਗੋਤਾਖੋਰ ਤੁਸੀਂ ਤੇ ਚੁਗਲਖੋਰ ਨਿਕਲੇ ਤੂੰ ਤਾਂ ਖੋਤਾਖੋਰ ਤੂੰ ਮਤਲਬ ਅੰਦਰੋਂ ਆਇਆ ਵਾ ਸੋਹਣੀ ਅੰਦਰੋਂ ਆਇਆ ਅੰਦਰ ਦੀ ਸਮਾਨ ਤਾਂ ਹੀ ਨਹੀਂ ਚੱਲਦਾ ਅਸੀਂ ਸਾਰੇ ਅੰਦਰੋਂ ਆਏ ਸੀ ਸੁੱਟਣ ਸੁੱਟਣ ਅੰਦਰ ਨਾ ਨਾ ਤੂੰ ਕਿਹਾ ਸੀ ਮੈਂ ਨਹਾਉਂਗਾ ਵਿੱਚ ਨਹੀਂ ਇੱਕ ਮਿੰਟ ਨੀਲਮ ਡੈਮ ਤਰਬੇਲਾ ਡੈਮ ਵਨ ਡੈਮ ਪਾਣੀ ਸਾਫ ਨਹੀਂ ਹੈਗਾ ਹੈ ਪਾਣੀ ਸਾਫ ਨਹੀਂ ਆ ਕੀ ਨਿੰਬੂ ਨੂੰ ਚੋਲੇ ਵਿੱਚ ਕਿਸੇ ਨੇ ਪਾਣੀ ਸਾਫ ਨਹੀਂ ਦਾਣੇ ਨਿਕਲੇ ਪਾਣੀ ਤੇ ਨਹਾ ਕੇ ਵੰਨਾ ਸੀ ਪਾਣੀ 'ਚ ਸਾਫ ਨਹੀਂ ਹੈਗਾ ਨਾਲੇ ਹਨਾ ਆ ਨੀਲੇ ਕਲਰ ਦਾ ਵਾ ਜਿਹੜੇ ਆ ਪੂਲ ਹੈਗਾ ਵਾ ਨੀਲੇ ਕਲਰ 'ਚ ਨਹੀਂ ਨਹਾਈਦਾ ਤੈਨੂੰ ਪਤਾ ਹੀ ਨਹੀਂ ਕਿਸ ਕਲਰ ਯਾਨੀ ਇਹ ਕਲਰ ਕਲਰਾਂ ਦੇ ਹਿਸਾਬ ਨਾਲ ਹੁੰਦੇ ਹਾਂਜੀ ਕਿਹੜੇ ਕਲਰ ਦਾ ਪਾਣੀ ਪਵਾ ਦਵਾਂ ਦੱਸ ਦੇ ਮੈਨੂੰ ਨਹੀਂ ਪਾਣੀ ਨਹੀਂ ਇਹ ਪੂਲ ਦਾ ਕਲਰ ਨੀਲਾ ਵਾ ਕ੍ਰੀਮਚੀ ਰੰਗ ਦਾ ਪਵਾ ਦਵਾਂ ਨਹੀਂ ਕਮਲ ਨੂੰ ਹੋਣਾ ਦੂਸਰਾ ਹੋਣਾ ਸੀ ਮਸਟਰਡ ਮਸਟਰਡ ਕੇਕ ਪੂਰੀ ਕੇਕ ਪੂਰੀ ਪੂਲ ਪੁੱਠਾ ਕਰਕੇ ਝਾੜਦੀਆਂ ਐ ਕਰਕੇ ਜਾਮ ਨਹੀਂ ਜਾਮ ਓਏ ਤੂੰ ਡੱਬਾ ਲੈ ਓਏ ਤੇ ਮਾਰ ਛਾਲ ਨਹੀਂ ਮਾਰ ਛਾਲ ਇਧਰ ਨੂੰ ਮਾਰ ਛਾਲ ਓਏ ਮਾਰ ਛਾਲ ਛਾਲ ਮਾਰ ਛਾਲ ਮਾਰ ਛਾਲ ਕਹਿ ਲੈ ਛਾਲ ਮਾਰ ਛਾਲ ਮਾਰ ਛਾਲ ਮਾਰ ਛਾਲ ਚਲੋ ਜੀ ਬੱਚੀ ਯਾਰ ਖੁਦਾ ਦੇ ਆ ਬੰਦਿਆ ਇੱਥੇ ਇਹਨਾਂ ਇਹਨਾਂ ਦੂੰਗਾ ਆ ਤਾਂ ਸਹੀ ਯਾਰ ਇੱਕ ਮਿੰਟ ਆ ਕੇ ਭੜਾ ਪਈ ਆ ਜਾ ਯਾਰ ਇੱਥੇ ਲੋ ਗਏ ਇੱਥੇ ਤੇਰੀ ਵਿਸ਼ਾਲ ਰਹਿਣੀ